लश्करा प्रोग्राम कैनेडा में शमी चाज आप सारा का हार्दिक स्वागत करता है। लैके हाजिर हाँ जी अज का मुद्दा प्रदर्शको किसानों से भारतीय केंद्र सरकार विचाले काले कानून लागू करने का जिहड़ा मामला पूरी तरह इस टाइम गरमाया होया। सो इन कानूनों खारज कराने लई समाज के सारे वर्ग के लोगों ने पूरी तरह संघर्ष के हिस्सा पाया होया। जेकर पंजाबी गायकी की गल करिए पंजाब के बहुत सारे गायक खुलेआम इस संघर्ष में नितर आए हैं। इन्हां गायकां विच्चों जे मैं गल करां तां गुरविंदर बराड़, कमर करेवाल, हरफ चीमा, हरभजन मान, इंद्रजीत निक्कू, मनमोहन वारस, कमल हीर, संगतार, सबजी चीमा, दलजीत दसांझ, जस्सी गुरदासपुरिया, जोगराज सिंह, रणजीत बावा, राजवीर जवंदा, जसवंत संदीला, सुखविंदर सुखी, फिरोज खान, इहदे नाल नाल बब्बू मान, मंगी माल, हरबी संघा, गुरलेज अख्तर, हरजीत हरमन, जसविंदर भला अते होर जिहड़े गायकां दी गल करां तां रविंदर गरेवाल, हैप्पी रायकोटी, निमरत खहरा आदि समेत बहुत सारे बेशुमार जिहड़े गायक ने ना फनकार इस अंदोलन विच शामिल होए ने जी। सो इन्हां गायकां ने नौजवानी ते किसानी नूं इस संघर्ष विच डटे रहण दी अपील भी की आ ते इन्हां संघर्षां नूं हर संभव सहयोग देण दा उन्हां ने विश्वास भी पूरी तरह दवाया, जो कि बड़ी ही वधिया गल है। पंजाब दी मिट्टी दे इतिहासक पिछोकड़ बारे अगर झात मारीए तो संगीत जगत का लोक लहरां नाल बड़ा ही गूढ़ा संबंध रहा। शुरू तो ही सिख संघर्षां तों शुरू होई ढाडी वारां गायन दी रवायत संघर्षी लोकां दे जज्बे नूं हर वल होर वल जोश देण दा पूरी तरह काम करदी आ रही आ। जाबर हुकूमतां खिलाफ जूझण, लिखण ते गाउण वाले क्रांतिकारी कवि संत राम दासी, अवतार सिंह पाश, लाल सिंह दिल वर्गे लोकपक्षी फनकारां दी लोकपक्षी कला अज भी लोकलहरां दा हिस्सा बन के संघर्षां दे विच जिहड़ा जोश भरदी रही है। संत राम दासी ने अपनी लिखत दिलिये दयाला देख देख विच बलदा है राही विवाह पेशकारी करके दिल्ली नूं सिख संघर्षां दे जुझारू योधियां दी याद ताज़ा करवाई। इहदे नाल नाल उदासी जी दी कलम द्वारा लिखिया गीत तू मगदा रही बे सूरजा कमियां दे वेड़े सदा बहार होके निबड़िया ते लोक लहरां दा हमेशा ही यह हिस्सा बन गया। किसानी ते सीरी दी इस दर्दनाक वेदना नूं सुणदिआं अखां नम होड़दियां ने। एक दौर ऐसा आया कि गायकी लोक पक्षों संघर्ष नूं निकल के मनोरंजन वल हो तुरी। दगाणियां दे दौर विच गाउण कला सिर्फ मनोरंजन तक ही सीमित होकर रह गई। सो उस वेले पंजाब दी मिट्टी दा जाया असलों ही नवा गायक पैदा होया जिस गायक दा नाम है गुरदास मान। गुरदास मान ने आधुनिक समय के बदलाव नूं महसूस करदे आ पंजाब दी होणी दा खूबसूरत ढंग नाल बिरतांत कीता। वह चाहे की बनो दुनिया के रूप में होवे, चाहे वह फिर मामला गड़बड़ के रूप में होवे। खाड़कूवाद के काले दौर विच पंजाब दे पुत्तां ते जबरजनां ते इंतहा नूं बयान करदे आ शायद गुरदास मान की कलम भी कुरला उठी होगी। ना बे रब्बा ना, गीत का दर्द पत्थरां नूं भी रबाउण की समर्था रखता। गुरदास मान पंजाबी मां बोली का आला दर्जे का लाडला ते जेठा पुत बन के रहा। उहदी पूरी जिंदगी पंजाब की मिट्टी, पंजाब के खेतों, रीति रिवाजा ते संघर्षां नूं समर्पित रही है। बदकिस्मती समय के गेड़ दे विच शब्दां दी अजिही उथल पुथल होई कि उहनूं पंजाबियां दे विरोध का शिकार होना पिया। वह पंजाब जम्मिया ते पंजाब दी मिट्टी विच ही समाउणा चाहुंदा। यह चाहत हाल विच ही उहदी अपने अगे अपील राही प्रगट कीती। इस नाचीज गुरदास मान दे पंजाबी होण दी नीयत तबीत ते शक करन वालिआं नूं मेरी हथ जोड़ के बेनती है कि बेशक मैनूं गालां कढ लैणा पर मेरे हथों मेरे पंजाबी होण दा हक मान सत्कार ना खोणा। यही मेरी सारी उम्र की कमाई है, यही खाई है ते यही हंडाई। जेकर हाल विच ही किसान संघर्ष की गल करिए तां इस संघर्ष के मूलियां सफा विच एक नाम आउंदा है गुरविंदर बराड़ दा जी। गुरविंदर बराड़ होणा की गायकी शुरू तो ही लोक मुद्दियां की बात पाउंदी आ। उसकी कलात्मक शैली ते इहदे असर शायद प्रसिद्ध रंगकर्मी अजमेर औलख होरां दे नाल रिश्ते की सांझ करके ही है। वह कदे गरीबी की गल करदा ते कदे पाश दीआं गल्लां दा शदाई होण दी
ਦੇ ਹਵਾਲੇ ਵੀ ਦਿੰਦਾ। ਉਹਦੀ ਕਲਮ ਦੇ ਵਿੱਚੋਂ ਦਿੱਲੀ ਨੂੰ ਦੇਖ ਲੈਣ ਦਾ ਜਜ਼ਬਾ ਹੈ, ਉਸ ਦੀ ਕਲਮ ਨਿਡਰ ਹੈ ਅਤੇ ਤਲਵਾਰ ਵਰਗੀ ਤਿੱਖੀ। ਉਹਦਾ ਨਵਾਂ ਗਾਣਾ ਦਿੱਲੀ ਵੀ ਫਾਸ਼ੀਵਾਦੀ ਹਕੂਮਤ ਨੂੰ ਵਿਗਾੜਨ ਵਾਲਾ ਜੀ। ਸਾਨੂੰ ਜਦੋਂ ਜਦੋਂ ਕਰੇਗੀ ਖਰਾਬ ਦਿੱਲੀਏ, ਨੀ ਤੇਰੀ ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ। ਅਜਿਹੀ ਬੇਵਾਕ ਅਤੇ ਜੋਸ਼ ਭਰਪੂਰ ਬੋਲਣ ਨਾਲ ਕਿਸਾਨੀ ਘੋਲਾਂ ਵਿੱਚ ਨਵਾਂ ਜੋਸ਼ ਭਰਨ ਵਾਲਾ ਗੁਰਵਿੰਦਰ ਬਰਾੜ ਆਪ ਵੀ ਸੰਘਰਸ਼ ਵਿੱਚ ਖੇਤਾਂ ਦਾ ਪੁੱਤ ਬਣ ਕੇ ਸ਼ੁਰੂ ਤੋਂ ਹੀ ਨਿਤਰਿਆ ਹੋਇਆ। ਨਾਹੀਂ ਅਜੇ ਮਰੇ ਆ ਤੇ ਨਾ ਹੀ ਕਦੇ ਡਰੇ ਆ, ਸੰਘਰਸ਼ਾਂ ਚ ਜੰਮੇ ਆ ਤੇ ਯੋਧੇ ਬਣ ਖੜੇ ਆ। ਨਾ ਹੀ ਅਜੇ ਮਰੇ ਆ ਤੇ ਨਾ ਹੀ ਕਦੇ ਡਰੇ ਆ, ਸੰਘਰਸ਼ਾਂ ਚ ਜੰਮੇ ਆ ਤੇ ਯੋਧੇ ਬਣ ਖੜੇ ਆ। ਸਾਡੇ ਸਿਰੀ ਜਰਨੈਲੀ ਦੇ ਖਿਤਾਬ ਦਿੱਲੀ ਐ ਨੀ ਸਾਨੂੰ ਜਦੋਂ ਜਦੋਂ ਆ ਜਦੋਂ ਜਦੋਂ ਕਰੇਗੀ ਖਰਾਬ ਦਿੱਲੀ ਐ ਨੀ ਤੇਰੀ ਹਿੱਕ ਉੱਤੇ ਦੇਵਾਂਗੇ ਜਵਾਬ ਦਿੱਲੀ ਐ ਨੀ ਸਾਨੂੰ ਜਦੋਂ ਜਦੋਂ ਆ ਜਦੋਂ ਜਦੋਂ ਕਰੇਗੀ ਖਰਾਬ ਦਿੱਲੀ ਐ ਨੀ ਤੇਰੀ ਹਿੱਕ ਉੱਤੇ ਉਹ ਤੇਰੀ ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀ ਐ ਨੀ ਤੇਰੀ ਹਿੱਕ ਉੱਤੇ। ਹਿਸਾਬ ਦਿੱਲੀ ਐ ਨੀ ਸਾਨੂੰ ਜਦੋਂ ਜਦੋਂ ਆ ਜਦੋਂ ਜਦੋਂ ਕਰੇਗੀ ਖਰਾਬ ਦਿੱਲੀ ਐ ਨੀ ਤੇਰੀ ਹਿੱਕ ਉੱਤੇ ਉਹ ਤੇਰੀ ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀ ਐ ਨੀ ਤੇਰੀ ਹਿੱਕ ਉੱਤੇ। ਸ਼ੁਰੂ ਤੋਂ ਹੀ ਕਰਦੀ ਨੀ ਵਸਦੇ ਪੰਜਾਬ ਨੂੰ ਤੂੰ ਦੱਸ ਕਿਉਂ ਨੀ ਜਰਦੀ ਉਹ ਚੱਲਦੀਆਂ ਚਾਲਾਂ ਨਾਲੇ ਅੰਦਰੋਂ ਵੀ ਡਰਦੀ ਨੀ ਦਿੱਲੀ ਐ ਤੂੰ ਸਾਡਾ ਇਤਿਹਾਸ ਨਹੀਂ ਉਹ ਪੜਦੀ। ਗੁਰਵਿੰਦਰ ਕਹੇ ਤੂੰ ਆ ਜਾ ਬਾਜ ਦਿੱਲੀ ਐ ਨੀ ਸਾਨੂੰ ਜਦੋਂ ਜਦੋਂ ਆ ਜਦੋਂ ਜਦੋਂ ਕਰੇਗੀ ਖਰਾਬ ਦਿੱਲੀ ਐ ਨੀ ਤੇਰੀ ਹਿੱਕ ਉੱਤੇ ਉਹ ਤੇਰੀ ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀ ਐ ਨੀ ਤੇਰੀ ਹਿੱਕ ਉੱਤੇ। ਸੋ ਇਸੇ ਤਰ੍ਹਾਂ ਹੀ ਕਮਲ ਗਰੇਵਾਲ ਅਤੇ ਹਰਫ ਚੀਮਾ ਦੀ ਜੁਗਲਬੰਦੀ ਨੇ ਵੀ ਕਿਸਾਨੀ ਸੰਘਰਸ਼ ਦੇ ਸ਼ਾਮਲ ਵਿੱਚ ਨੌਜਵਾਨ ਪੀੜ੍ਹੀ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਹੈ। ਇਹ ਦੋਵੇਂ ਗਾਇਕ ਸੰਘਰਸ਼ ਦੀ ਆਰੰਭਤਾ ਵੇਲੇ ਤੋਂ ਹੀ ਇਸ ਸੰਘਰਸ਼ ਦੇ ਨਾਲ ਜੁੜੇ ਹੋਏ ਨੇ। ਸੋ ਭਾਵੇਂ ਇਹਨਾਂ ਦੇ ਗੀਤਾਂ ਦੇ ਵਿੱਚ ਸਮੇਂ ਸਮੇਂ ਦੇ ਸਮਾਜਿਕ ਸਾਰੋਕਾਰਾਂ ਨਾਲ ਜੁੜੇ ਰਹੇ ਨੇ, ਪਰੰਤੂ ਹਾਲੇ ਵਿੱਚ ਹੀ ਨਵਾਂ ਗਾਣਾ ਖਿਚਲਾ ਜੱਟਾ ਤਿਆਰੀ ਪੇਚਾ ਪੈ ਗਿਆ ਸੈਂਟਰ ਨਾਲ। ਗੀਤ ਰਾਹੀਂ ਉਹਨਾਂ ਦੀ ਕਿਸਾਨਾਂ ਨੂੰ ਜਜ਼ਬਾਤਾਂ ਨੂੰ ਟੁੰਬਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਨਾਲ ਤੇਰੇ ਪੰਜਾਬ ਸਿਆਂ ਬਸ ਨਾਂ ਦੀ ਆੜੀ ਦਿੱਲੀ ਦੀ, ਕਾਲੀਆਂ ਨੀਤੀਆਂ ਕਰਦੇ ਲਾਗੂ ਉਹ ਨੀਅਤ ਮਾੜੀ ਦਿੱਲੀ ਦੀ। ਤੇਰੇ ਗਲ ਤੱਕ ਪਹੁੰਚ ਗਈ ਏ ਆਣ ਕੁਹਾੜੀ ਦਿੱਲੀ ਦੀ, ਉਹ ਤੇਰੀਆਂ ਖੁਦਕੁਸ਼ੀਆਂ ਤੇ ਕਾਹਤੋਂ ਵੱਜਦੀ ਤਾੜੀ ਦਿੱਲੀ ਦੀ। ਵੇਲਾ ਆ ਗਿਆ ਜਾ ਕਿਸਾਨਾਂ ਦੇ ਸਿਸਟਮ ਦੇ ਹਲਕ ਚ ਫਾਨਾ, ਵੇਲਾ ਆ ਗਿਆ ਜਾਗ ਕਿਸਾਨਾਂ
सिस्टम दे हलक च फाना खेतर खोण नू फिर दे खेत तेरे खोण नू फिर दे जो तू पदरे कीते एंटर नाल खच ले जट्टा खच ले जट्टा वे खच तैयारी बेचा पै गया सेंटर नाल फिर दे वट दे कोई तू खरन नी दिता अज वटा तेरिया ढाण नू फिर दे इस तो पहला हरभजन मान ने भी किसानी घोड़ा नूं अपना फर्ज समझिया। हरभजन मान जिसने हमेशा ही पंजाब दीयां रवायतां नूं कायम दायम रखिया ते सभ्याचारक दायरे दे विच रह के पंजाबीयत दी सेवा कीती है। किसानी घोड़ा नूं उत्साहित करदा हरभजन मान दा गीत समय दी सरकार नूं सोचण लई मजबूर करदा कि मुड़दे नहीं लै बिना हक दिलीए। ਪੰਜਾਬੀ ਸੰਗੀਤ ਜਗਤ ਵਿੱਚ ਬਾਰਸ ਭਰਾਵਾਂ ਦਾ ਆਪਣਾ ਵਿਲੱਖਣ ਅਤੇ ਚਰਚਾਯੋਗ ਸਥਾਨ ਆ। ਇਹ ਤਿੰਨੋਂ ਭਰਾ ਦੇ ਹਿੱਸੇ ਵਿੱਚ ਇਹ ਮਾਣ ਆਇਆ ਕਿ ਇਹਨਾਂ ਆਪਣੇ 25 ਵਰ੍ਹਿਆਂ ਦੀ ਗਾਇਕੀ ਦੇ ਸਫ਼ਰ ਦੌਰਾਨ ਕਦੇ ਵੀ ਅਜਿਹਾ ਗੀਤ ਨਹੀਂ ਗਾਇਆ ਜਿਹਦੇ ਨਾਲ ਪੰਜਾਬੀਆਂ ਦਾ ਸਿਰ ਨੀਵਾਂ ਹੋਵੇ। ਉਹ ਪੰਜਾਬੀ ਸੰਗੀਤ ਜਗਤ ਦੇ ਸਿਰ ਦਾ ਤਾਜ ਨੇ। ਉਹਨਾਂ ਦੀਆਂ ਪੇਸ਼ਕਾਰੀਆਂ ਦੇ ਵਿੱਚ ਹਮੇਸ਼ਾ ਹੀ ਕਿਰਤ ਨੂੰ ਉਤਸ਼ਾਹਿਤ ਕੀਤਾ ਜਾਂਦਾ ਰਿਹਾ। ਕੈਨੇਡਾ ਦੇ ਪੱਕੇ ਵਸਨੀਕ ਹੋ ਕੇ ਵੀ ਉਹ ਪੰਜਾਬ ਦੇ ਖੇਤਾਂ ਦੀਆਂ ਵੱਟਾਂ ਬੰਨਿਆਂ ਅਤੇ ਟੋਬਿਆਂ ਦੇ ਵਿੱਚ ਘੁੰਮਦੇ ਫਿਰਦੇ ਨਜ਼ਰ ਆਉਂਦੇ ਨੇ। ਇਹ ਪੰਜਾਬੀਅਤ ਨਾਲ ਮੋਹ ਅਤੇ ਟੁੱਟ ਰਿਸ਼ਤਾ ਹੈ ਤਾਂ ਹੀ ਉਹ ਕੈਨੇਡਾ ਵਿੱਚ ਰੋਸ ਪ੍ਰਦਰਸ਼ਨਾਂ ਦਾ ਹਿੱਸਾ ਵੀ ਬਣੇ ਨੇ। ਬਾਰਸ ਭਰਾਵਾਂ ਨੇ ਪਹਿਲ ਕਦਮੀ ਕਰਦਿਆਂ ਕਿਸਾਨਾਂ ਦੀ ਹੋਣੀ ਨੂੰ ਇਸ ਸੰਘਰਸ਼ ਤੋਂ ਪਹਿਲਾਂ ਹੀ ਬਿਆਨ ਦਿੱਤਾ ਸੀ। खरीद पक्के मुल वाली साड़ी जमा टुट गई उम्मीद चोना कणक नहीं लैने कहिंदे तोड़ती खरीद मारू फैसले दे हड़ा मेहरबानी डोबती अच्छे दिना ने पंजाब दी किसानी डोबती अच्छे दिना ने। ਪੰਜਾਬ ਦੀ ਮਹਾਨ ਕਵਿਤਰੀ ਸੁਖਵਿੰਦਰ ਅੰਮ੍ਰਿਤ ਦੀ ਰਚਨਾ ਸੰਘਰਸ਼ਾਂ ਦੇ ਕਾਫਲਿਆਂ ਨੂੰ ਬੇਹੱਦ ਭਾਵਕ ਸ਼ਬਦਾਂ ਵਿੱਚ ਬਿਆਨ ਕਰਦੀ ਆ ਕਿ ਕਲੇਜੇ ਤੀਰ ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ ਨੂੰ ਕਲੇਜੇ ਤੀਰ ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ ਨੂੰ ਕਲੇਜੇ ਤੀਰ
ਪੰਜਾਬੀ ਗਾਇਕੀ ਵਿੱਚ ਫਾਸ਼ੀਵਾਦੀ ਹਕੂਮਤ ਨਾਲ ਜ਼ਬਰਦਸਤ ਟੱਕਰ ਲੈਣ ਵਾਲਾ ਗਾਇਕ ਰਣਜੀਤ ਬਾਵਾ ਵੀ ਇਸ ਸੰਘਰਸ਼ ਦਾ ਮੋਹਰੀ ਗਵਈਆ ਰਿਹਾ ਹੈ। ਮੇਰਾ ਕੀ ਕਸੂਰ ਰਾਹੀਂ ਫਿਰਕੂ ਤਾਨਾਸ਼ਾਹੀ ਨਿਜ਼ਾਮ ਖਿਲਾਫ਼ ਚੇਤਨ ਕਰਨ ਵਾਲੇ ਰਣਜੀਤ ਬਾਵਾ ਨੂੰ ਹਕੂਮਤ ਦੇ ਝੋਲੀ ਚੁੱਕਾਂ ਦੀ ਵਿਰੋਧਤਾ ਦਾ ਸ਼ਿਕਾਰ ਵੀ ਹੋਣਾ ਪਿਆ। ਇਸ ਗੀਤ ਰਾਹੀਂ ਉਸਨੇ ਅਖੌਤੀ ਸਮਾਜ ਦੇ ਵਿੱਚ ਇਨਸਾਨ ਹੱਥੋਂ ਕਤਲ ਹੁੰਦੀ ਇਨਸਾਨੀਅਤ ਦਾ ਬੇਪਰਵਾਹੀ ਨਾਲ ਵਰਣਨ ਕੀਤਾ। ਹਾਲ ਹੀ ਵਿੱਚ ਉਹਦਾ ਨਵਾਂ ਗੀਤ ਪੰਜਾਬ ਬੋਲਦਾ ਵੀ ਇਸ ਸੰਘਰਸ਼ ਵਿੱਚ ਬੇਹੱਦ ਸਰਾਇਆ ਜਾ ਰਿਹਾ। ਹੋ ਜੜੀ ਬੂਟੀ ਦੇਣੀ ਤੈਨੂੰ ਚੰਗੀ ਤਰ੍ਹਾਂ ਘੋਲ ਕੇ ਬਾਲੀਵੁੱਡ ਵਾਲੀਏ ਨੀ ਸੁਣੀ ਕੰਨ ਖੋਲ ਕੇ ਬਲਾਉ ਕੀਤਾ ਨੇ ਨਹੀਂ ਤਾਂ ਮੈਂ ਤਾਂ ਉਹਦੀ ਉਹ ਟਾਟਾ ਸੁਮੋ ਕਰਦੇ ਸੀ ਏਅਰਪੋਰਟ ਨੂੰ ਆ ਵੇਖ ਲਾ ਟਰਾਲੀਆਂ ਚ ਆ ਕੇ ਬੁੱਕਣੇ ਓਨੀ ਤੂੰ ਜਿਹਨਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ ਉਹਨਾਂ ਦਿੱਲੀ ਵਿੱਚ ਪਾਤੇ ਇੱਕ ਸ਼ਹਿਰੇ ਸੁੱਕਣੇ ਜਿਹਨਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ ਉਹਨਾਂ ਦਿੱਲੀ ਵਿੱਚ ਪਾਤੇ ਇੱਕ ਸ਼ਹਿਰੇ ਸੁੱਕਣੇ। ਵਿਸ਼ਵ ਪੱਧਰ ਤੇ ਗਾਇਕ ਦਲਜੀਤ ਦੋਸਾਂਝ ਨੇ ਤਾਂ ਕਿਸਾਨ ਘੋਲਾਂ ਦੀ ਹਮਾਇਤ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਦਲਜੀਤ ਨੇ ਸਭ ਦਾ ਦਿਲ ਜਿੱਤ ਲਿਆ, ਭਾਵੇਂ ਉਸਨੇ ਸਮੇਂ ਸਮੇਂ 'ਤੇ ਜੁਝਾਰੂ ਸੋਚ ਦੇ ਗੀਤਾਂ ਰਾਹੀਂ ਪੰਜਾਬੀ ਵਿਰੋਧੀ ਤਾਕਤ ਨੂੰ ਵਿਗਾੜਿਆ, ਪਰੰਤੂ ਅੱਜ ਕੱਲ੍ਹ ਕੰਗਣਾ ਠੌਰ ਨਾਂ ਦੀ ਅਦਾਕਾਰਾ ਨਾਲ ਸੋਸ਼ਲ ਮੀਡੀਆ 'ਤੇ ਉਹਦਾ ਅਜਿਹਾ ਪੇਚਾ ਪਿਆ ਹੋਇਆ ਕਿ ਉਹ ਲਗਾਤਾਰ ਟਵੀਟ ਕਰਦਾ ਆਪਣਾ ਪੰਜਾਬ ਦਾ ਪੱਖ ਪੂਰਿਆ। ਸੋ ਇਹਦੇ ਨਾਲ ਹੀ ਕਿਸਾਨਾਂ ਦੀ ਆਰਥਿਕ ਮਦਦ ਕਰਕੇ ਵੀ ਦਲਜੀਤ ਸੱਚਾ ਪੰਜਾਬੀ ਹੋਣ ਦਾ ਸਬੂਤ ਵੀ ਦੇ ਗਿਆ ਦੋਸਤੋ। ਸੋ ਵੀਰੋ, ਅੱਜ ਕਿਸਾਨ ਸੰਘਰਸ਼ ਯੋਵਨ 'ਤੇ ਆ ਅਤੇ ਸਾਡੇ ਗਾਇਕਾਂ ਵੱਲੋਂ ਇਸ ਸੰਘਰਸ਼ ਨੂੰ ਆਪਣਾ ਫਰਜ਼ ਸਮਝਦੇ ਹਾਂ, ਗੀਤਾਂ ਰਾਹੀਂ ਅਤੇ ਨਿੱਜੀ ਤੌਰ 'ਤੇ ਸ਼ਾਮਿਲ ਹੋ ਕੇ ਲੜਿਆ ਜਾ ਰਿਹਾ। ਅਸੀਂ ਇਸ ਸੰਘਰਸ਼ ਦੀ ਪੂਰੀ ਤਰ੍ਹਾਂ ਹਮਾਇਤ ਕਰਦੇ ਹਾਂ ਅਤੇ ਸਲਾਮ ਕਰਦੇ ਹਾਂ ਜਿਨ੍ਹਾਂ ਗਾਇਕਾਂ ਨੇ ਇਸ ਸੰਘਰਸ਼ ਵਿੱਚ ਤਿਲ ਫੁੱਲ ਵੀ ਯੋਗਦਾਨ ਵੀ ਪਾਇਆ, ਜਿਨ੍ਹਾਂ ਗਾਇਕਾਂ ਨੇ ਇਸ ਮੌਕੇ ਆਪਣੇ ਆਪ ਨੂੰ ਸੰਘਰਸ਼ ਤੋਂ ਦੂਰ ਰੱਖਿਆ। ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਆਪਣੇ ਫਰਜ਼ਾਂ ਨੂੰ ਪਛਾਣਨ ਅਤੇ ਕਿਸਾਨਾਂ ਦੀ ਮਦਦ ਲਈ ਪਹੁੰਚਣ। ਇਹਦੇ ਨਾਲ ਹੀ ਅਸੀਂ ਦੀਪ ਸਿੱਧੂ, ਲੱਖਾ ਸਿਧਾਣਾ, ਜਗਦੀਪ ਰੰਧਾਵਾ ਅਤੇ ਸੁੱਖ ਜਗਰਾਓ ਵਰਗੇ ਨੌਜਵਾਨ ਚਿੰਤਕਾਂ ਦਾ ਵੀ ਪ੍ਰਸ਼ੰਸਾ ਕਰਦੇ ਹਾਂ ਜਿਹੜੇ ਕਿਸਾਨ ਜਥੇਬੰਦੀਆਂ ਦੀ ਅਗਵਾਈ ਕਬੂਲਦੇ ਹੋਏ ਲਗਾਤਾਰ ਧਰਨੇ ਵਿੱਚ ਡਟੇ ਹੋਏ ਨੇ। ਸੋ ਇੱਕ ਸਾਡੇ ਪੰਜਾਬੀ ਭਰਾਵਾਂ ਨੂੰ ਸਾਡੀ ਅਪੀਲ ਆ ਕਿ ਜਿਹੜੇ ਗਾਇਕ ਅੱਜ ਸਾਡੇ ਸੰਘਰਸ਼ ਤੋਂ ਦੂਰੀ ਬਣਾਈ ਬੈਠੇ ਨੇ, ਭਵਿੱਖ ਵਿੱਚ ਤੁਸੀਂ ਉਹਨਾਂ ਤੋਂ ਇਸ ਤਰ੍ਹਾਂ ਦੂਰੀ ਬਣਾ ਕੇ ਰੱਖੋ। ਅੱਜ ਜਿਹੜੇ ਸਾਡੇ ਮੁਸ਼ਕਲ ਸਮੇਂ ਸਾਥੋਂ ਕੰਨੀ ਕਤਰਾਉਂਦੇ ਨੇ, ਖੁਸ਼ੀਆਂ ਵੇਲੇ ਤੁਸੀਂ ਉਹਨਾਂ ਨੂੰ ਆਪਣੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਵਿੱਚ ਬਿਲਕੁਲ ਵੀ ਨਾ ਬੁਲਾਓ। ਕਹਿਣ ਦਾ ਮਤਲਬ ਕਿ ਉਹਨਾਂ ਨੂੰ ਪ੍ਰੋਗਰਾਮ ਨਾ ਦਿਓ, ਉਹਨਾਂ ਯੋਧੇ ਗਾਇਕਾਂ ਨੂੰ ਆਪਣੀਆਂ ਖੁਸ਼ੀਆਂ ਦਾ ਹਿੱਸਾ ਬਣਾਈਏ ਜਿਹੜੇ ਅੱਜ ਸਾਡੇ ਸੰਘਰਸ਼ਾਂ ਦੇ ਵਿੱਚ ਸਾਡੇ ਨਾਲ ਨੇ। ਅੰਤ ਵਿੱਚ ਇਹੀ ਦੁਆ ਹੈ ਕਿ ਅਸੀਂ ਇਹ ਜੰਗ ਜਿੱਤ ਕੇ ਵਾਪਸ ਪਰਤੀਏ, ਗੁਰੂ ਪਾਤਸ਼ਾਹ ਮਿਹਰ ਕਰਨ ਸਾਡਾ ਏਕਾ ਇਸ ਤਰ੍ਹਾਂ ਬਣਿਆ ਰਹੇ ਅਤੇ ਅਸੀਂ ਵਾਰਸ ਭਰਾਵਾਂ ਦੇ ਉਸ ਗੀਤ ਵਾਂਗੂ ਆਪਣੇ ਸੰਘਰਸ਼ੀ ਯੋਧਿਆਂ ਲਈ ਇਹੀ ਕਹਾਂਗੇ ਕਿ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖੇ।